ਸਤਿਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿੰਡ ਜਾਦਪੁਰ, ਜ਼ਿਲ੍ਹਾ ਗੁਰਦਾਸਪੁਰ ਖੜ੍ਹੇ ਹਾਂ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਹੈ, ਤੁਹਾਡਾ ਦੇਖਣਾ ਔਰ ਸੱਟ ਨੂੰ ਸਮਝਣਾ ਔਰ ਵੀਡੀਓ ਸ਼ੇਅਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। 23 ਸਾਲ ਦਾ ਮੁੰਡਾ ਖੜ੍ਹਾ ਹੈ, ਇਹਦਾ 21 ਸਾਲ ਦਾ ਭਰਾ ਅੰਦਰ ਪਿਆ, ਬੜੇ ਹੀ ਭਿਆਨਕ ਬੈੱਡ ਸੋਰਾਂ ਦੇ ਵਿੱਚ ਪਿਆ ਹੈ। ਇਲਾਜ ਦੇ ਲਈ 2 ਵਾਰੀ ਪਿੰਡ 'ਚ ਗ੍ਰਾਹੀ ਇਕੱਠੀ ਕਰਦੀ ਹੈ ਨਾ, ਪਰ ਫਿਰ ਵੀ ਇਲਾਜ ਨਹੀਂ ਕਰਾ ਸਕੇ। ਮੈਂ ਤੁਹਾਨੂੰ ਵਾਰ ਵਾਰ ਦੱਸਦਾ, ਇਲਾਜ ਕਰਾਉਣਾ ਆਪਣੇ ਆਪ 'ਚ ਬੜੀ ਵਿਲੱਖਣ ਖੇਡ ਬਣ ਕੇ ਰਹਿ ਗਈ ਹੈ। ਹੁਣ ਆਪਾਂ ਕਿਆ ਕਰਦੇ ਹਾਂ, ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਵੀਡੀਓਜ਼ ਦੇਖਦੇ ਹਾਂ ਮਦਦ ਦੀ ਅਪੀਲ ਲਈ। ਦਾਨੀ ਸੱਜਣ ਕਿਆ ਕਰਦੇ ਆ, ਪੈਸਾ ਦੇਣਾ ਸ਼ੁਰੂ ਕਰ ਦਿੰਦੇ ਆ, ਔਰ ਯਕੀਨ ਕਰੋ ਜੋ ਅਪੀਲ ਬਣਾ ਰਿਹਾ ਹੁੰਦਾ ਉਹਨੂੰ ਵੀ ਨਹੀਂ ਪਤਾ ਇਲਾਜ ਕਿਆ ਕਰਾਉਣਾ, ਔਰ ਜੋ ਪੈਸਾ ਦੇ ਰਿਹਾ ਹੁੰਦਾ ਉਹਨੂੰ ਵੀ ਨਹੀਂ ਪਤਾ ਇਲਾਜ ਕਿਆ ਕਰਾ ਰਿਹਾ, ਔਰ ਦੋਨੋਂ ਹੀ ਰਲ ਮਿਲ ਕੇ ਪੇਸ਼ੈਂਟ ਦਾ ਨੁਕਸਾਨ ਕਰਦੇ ਹੁੰਦੇ। ਇਹ ਸੱਚ ਹੈ, ਪਲੀਜ਼ ਮੇਰੀ ਗੱਲ ਨੂੰ ਗੌਰਿਓ, ਵਿਚਾਰ ਕਰਿਓ। ਦਾਨੀ ਸੱਜਣ ਆਪਣੀ ਸੇਵਾ ਭਾਵਨਾ ਨਾਲ ਦਾਨ ਦੇ ਰਹੇ ਹੈ, ਬਟ ਨਾ ਚਾਹੁੰਦੇ ਹੋਏ ਵੀ ਨੁਕਸਾਨ ਕਰ ਰਹੇ ਹੈ। ਇਹ ਸੱਚ ਹੈ, ਜੋ ਵੀਡੀਓ ਬਣਾ ਰਿਹਾ ਉਹਨੂੰ ਵੀ ਕੁਛ ਨਹੀਂ ਪਤਾ ਕਿ ਐਕਚੁਅਲ ਡਾਇਗਨੋਸ ਹੋਇਆ ਕਿਆ ਹੈ, ਬਿਮਾਰੀ ਨੂੰ ਬੋਲਦੇ ਕਿਆ ਹੈ, ਐਕਚੁਅਲੀ ਟਾਈਮ ਫਰੇਮ ਕਿੰਨਾ ਲੱਗਣਾ ਔਰ ਫੋਲੋਅਪ ਕਿੰਨੇ ਲੱਗਣੇ ਆ, ਬਸ ਵੀਡੀਓ ਬਣਾ ਕੇ ਪਾ ਦਿੰਦੇ ਸੋਸ਼ਲ ਮੀਡੀਆ 'ਤੇ, ਔਰ ਪੇਸ਼ੈਂਟ ਦਾ ਨੁਕਸਾਨ ਕਰ ਰਹੇ ਹੈ ਬਹੁਤ ਜ਼ਿਆਦਾ ਭਿਆਨਕ। ਪੈਸਾ ਮਿਸਯੂਜ਼ ਹੁੰਦਾ, ਬੜਾ ਅਫਸੋਸ ਹੁੰਦਾ, ਨਾ ਚਾਹ ਕੇ ਕਿਤੇ ਨਾ ਕਿਤੇ ਤੁਸੀਂ ਪਾਪ ਦੇ ਭਾਗੀਦਾਰ ਬਣਦੇ ਹੋ। ਗੁਰਦਾਸਪੁਰ, ਪਿੰਡ ਜਾਦਪੁਰ ਕਿਉਂ ਖੜੇ ਆ, ਕਿਉਂਕਿ ਇਸ ਮੁੰਡੇ ਦਾ 21 ਸਾਲ ਦਾ ਭਰਾ ਮੌਤ ਦੇ ਕੰਢੇ ਪਿਆ। 2023 5ਵੇਂ ਮਹੀਨੇ 3ਵੇਂ ਮਹੀਨੇ ਦੀ ਸੱਟ ਵੱਜੀ ਹੋਈ ਹੈ। 2 ਵਾਰ ਪਿੰਡ 'ਚ ਗ੍ਰਾਹੀ ਇਕੱਠੀ ਕਰ ਲਈ, ਪੈਸਾ ਲਾ ਲਿਆ, ਲੇਕਿਨ ਇਲਾਜ ਨਹੀਂ ਕਰਾ ਸਕੇ। ਤੁਸੀਂ ਚਾਹੇ ਐਜੂਕੇਟਡ ਹੋ, ਪੜ੍ਹੇ ਲਿਖੇ ਹੋ, ਨਹੀਂ ਪੜ੍ਹੇ ਲਿਖੇ ਹੋ, ਅਰਬਨ ਸੋਸਾਇਟੀ ਤੋਂ ਬਿਲੋਂਗ ਕਰਦੇ ਹੋ, ਰੂਰਲ ਸੋਸਾਇਟੀ ਤੋਂ ਬਿਲੋਂਗ ਕਰਦੇ, ਡਜ਼ਨਟ ਮੈਟਰ, ਇਲਾਜ ਕਰਾਉਣਾ ਨਹੀਂ ਪੋਸੀਬਲ, ਇਹ ਮੈਡੀਕਲ ਨੈਕਸਸ ਬਣਨਾ ਪੋਸੀਬਲ ਹੀ ਨਹੀਂ ਹੈ। ਪਲੀਜ਼ ਮੇਰੀ ਗੱਲ ਨੂੰ ਸਮਝੋ, ਦਾਨ ਦੇ ਕੇ, ਦਾਨ ਦੇ ਨਾਮ 'ਤੇ ਤੁਸੀਂ ਪੇਸ਼ੈਂਟ ਨੂੰ ਉਹਦਾ ਜੋ ਰਿਕਵਰੀ ਟਾਈਮ ਹੈ, ਰਿਕਵਰੀ ਟਾਈਮ ਫਰੇਮ ਹੈ ਨਾ, ਉਹ ਖਰਾਬ ਕਰ ਰਹੇ ਹੋ, ਉਹ ਨਿਕਲ ਰਿਹਾ। ਉਹ ਤੁਹਾਡੇ ਭਰਾ ਨੂੰ ਮਿਲਦੇ ਇੱਕ ਵਾਰੀ ਪਹਿਲਾਂ, ਸਾਰਾ ਪਰਿਵਾਰ ਦੁਖੀ ਹੈ, ਡੇਢ ਕਿੰਨਾ 1.25 ਸਾਲ ਹੋ ਗਿਆ ਨਾ, 1.25 ਸਾਲ ਤੋਂ ਧੱਕੇ ਖਾ ਕੇ ਪੂਰਾ ਪਰਿਵਾਰ ਤੰਗ ਹੋਇਆ ਹੋਇਆ, ਸਪਾਈਨਲ ਕੋਰਡ ਇੰਜਰੀ ਹੋ ਰੱਖੀ ਹੈ ਇਹਦੇ, ਜਿਹਨੂੰ ਆਪਾਂ ਦੇਸੀ ਭਾਸ਼ਾ ਦੇ ਵਿੱਚ ਜਾਣਦੇ ਰੀੜ੍ਹ ਦੀ ਹੱਡੀ ਸੱਟ ਵੱਜ ਗਈ, ਬਟ ਕੋਈ ਜਾਣਕਾਰੀ ਨਹੀਂ। ਉਹੀ ਇੱਕ ਕਾਮਨ ਚੀਜ਼ ਕਿਹਾ ਕਿ ਹਾਂ, ਡਾਕਟਰਾਂ ਨੇ ਉੱਥੇ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ, ਗੁਰੂ ਨਾਨਕ ਦੇਵ ਹਸਪਤਾਲ ਵਾਲੇ ਆਉਂਦੇ ਵੀ 6 ਮਹੀਨਿਆਂ ਤੱਕ ਤੁਰ ਪਊਗਾ ਜੀ, ਇਹ ਇੱਕ ਸਟੈਂਡਰਡ ਜਵਾਬ ਹੈ, 6 ਮਹੀਨੇ ਤੱਕ ਤੁਰ ਪਏਗਾ। ਥੋੜਾ ਬਾਹਰ ਆਇਓ, ਕਿਉਂ ਤੁਰ ਪਏਗਾ ਬਈ, ਕਿਵੇਂ ਤੁਰ ਪਏਗਾ, ਕੋਈ ਨਹੀਂ ਦੱਸਦਾ। ਬੈੱਡ ਸੋਰਸ ਦੇ ਵਿੱਚ ਕਿਆ ਕਰਨਾ, ਕਿਆ ਨਹੀਂ ਕਰਨਾ, ਕੋਈ ਗਾਈਡ ਨਹੀਂ ਕਰਦਾ। ਅਲਟੀਮੇਟਲੀ ਕਿਆ ਹੁੰਦਾ, ਪੇਸ਼ੈਂਟ ਇਲਾਜ ਦੇ ਨਾਮ 'ਤੇ ਘਿਸੜਦਾ ਘਿਸੜਦਾ ਮਰ ਜਾਂਦਾ। 87-87% ਪੇਸ਼ੈਂਟ ਨਾਲ ਇਹੀ ਹੁੰਦਾ, ਇਹ ਆਫੀਸ਼ੀਅਲ ਡੇਟਾ ਹੈ ਗਵਰਨਮੈਂਟ ਆਫ ਪੰਜਾਬ ਦਾ। ਪਲੀਜ਼ ਮੇਰੀ ਗੱਲ ਨੂੰ ਸਮਝੋ, ਇਹ ਬਹੁਤ ਭਿਆਨਕ ਤਰਸਦੀ ਹੈ। 28,000 ਪੇਸ਼ੈਂਟ ਹਰ ਸਾਲ ਐਡ ਹੋ ਰਿਹਾ, ਜਿਹਨੂੰ ਇਲਾਜ ਦੇ ਨਾਮ 'ਤੇ ਦਾਨ ਦੇ ਕੇ ਤੁਸੀਂ ਟਾਈਮ ਫਰੇਮ ਲਗਾ ਦਿੰਦੇ ਹੋ, ਅਲਟੀਮੇਟਲੀ ਪੇਸ਼ੈਂਟ ਡੈਥ ਹੋ ਜਾਂਦੀ ਹੈ। ਕਿੰਨਾ ਕੁ ਪੈਸਾ ਲਗਾ ਚੁੱਕੇ ਹੁਣ ਤੱਕ, 2 ਵਾਰੀ ਗਿਣ ਚ ਗ੍ਰਾਹੀ ਇਕੱਠੀ ਕੀਤੀ, ਰਿਸ਼ਤੇਦਾਰਾਂ ਤੋਂ ਕਰਜ਼ਾ ਵੀ ਲਿੱਤਾ? ਹਾਂਜੀ ਹਾਂਜੀ। ਕਿੰਨਾ ਕੁ ਲੱਗ ਗਿਆ ਕਰਜ਼ਾ ਲਿਆ? 70,000 ਰੁਪਇਆ ਵਿਆਜੀ ਹੈ ਜੀ। ਉਹ ਵੀ? ਅੱਛਾ, ਉਹ ਵੀ ਵਿਆਜੀ ਹੈ। ਹਾਂਜੀ ਹਾਂਜੀ। ਆਪ ਕੀ ਕਰਦੇ ਹੋ? ਆਪ ਸਬਜ਼ੀ ਵੇਚਦਾ ਜੀ, ਮੋਟਰਸਾਈਕਲ। ਆਪ ਸਬਜ਼ੀ ਵੇਚਦੇ ਮੋਟਰਸਾਈਕਲ ਤੇ ਜਾ ਕੇ, ਮਹੀਨੇ ਦਾ 5,000-6,000 ਰੁਪਏ ਇੰਨਾ ਕੁ ਬਣਦਾ ਹੈ ਨਾ, ਇੰਨਾ ਕੁ ਬਣਦਾ। ਘਰ ਦਾ ਵੀ ਸਰਕਲ ਚਲਾਉਣਾ, ਦਵਾਈ ਦਾਰੂ ਵੀ, ਬਜ਼ੁਰਗ ਮਾਂ ਬਾਪ ਨੂੰ ਵੀ ਦੇਖਣਾ ਹੈ, 4 ਪਰਿਵਾਰਾਂ ਜੀਆਂ ਦਾ ਪਰਿਵਾਰ ਆ, ਉਹ ਵੀ ਦੇਖਣਾ ਸਾਂਭਣਾ ਹੈ ਨਾ। ਮੋਹਾਲੀ ਤੋਂ ਆਏ ਹਾਂ, ਉੱਥੇ ਸਾਡੇ ਕੋਲ ਸਪੈਸ਼ਲਿਟੀ ਚੱਲਦੀ ਹੈ ਬੈੱਡ ਸੋਰ ਟ੍ਰੀਟਮੈਂਟ ਦੀ,
ਸਪਾਈਨਲ ਕੋਰਡ ਇੰਜਰੀ ਦੇ ਟ੍ਰੀਟਮੈਂਟ ਦੀ। ਪਲੀਜ਼ ਤੁਹਾਡਾ ਵੀਡੀਓ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਸ਼ੇਅਰ ਕਰਦੇ ਹੋ ਲੋਕਾਂ ਕੋਲ ਜਾਣਕਾਰੀਆਂ ਪਹੁੰਚਦੀਆਂ, ਇਹ ਖੇਡ ਜਾਣਕਾਰੀਆਂ ਦੀ ਹੈ। ਜਾਣਕਾਰੀਆਂ ਬਾਜ਼ਾਰ ਦੇ ਵਿੱਚ ਲੱਖਾਂ ਰੁਪਏ ਦੀ ਵਿਕਦੀਆਂ ਨੇ, ਜੋ ਅਸੀਂ ਫ੍ਰੀ ਔਰ ਮੁਫ਼ਤ ਦਿੰਦੇ ਹਾਂ। ਸੰਗਤ ਰੂਪ 'ਚ ਇਕੱਠੇ ਹੋ ਕੇ ਸਾਰੀ ਸੇਵਾ ਅਕਾਲ ਪੁਰਖ ਦੀ ਭੈ ਭਾਵਨੀ ਦੇ ਵਿੱਚ ਰਹਿ ਕੇ ਚੱਲਦੀ ਹੈ। ਟੋਟਲ ਫ੍ਰੀ ਆਫ ਕੋਸਟ, ਪੈਸਾ ਨਹੀਂ ਉੱਥੇ ਕੋਈ ਲਿਆ ਜਾਂਦਾ, ਟੋਟਲੀ ਫ੍ਰੀ ਆਫ ਕੋਸਟ। ਜਦ ਪੇਸ਼ੈਂਟ ਦੀ ਸਮਰਥਤਾ ਨਹੀਂ ਹੁੰਦੀ ਕਿ ਉਹ ਐਂਬੂਲੈਂਸ ਕਰੇ ਤਾਂ ਲੈਣ ਵੀ ਆਉਂਦੇ ਹਾਂ। ਦੂਰ ਦੇ ਪ੍ਰਦੇਸ਼ਾਂ ਤੋਂ ਆ ਰਹੇ ਤਾਂ ਚੰਡੀਗੜ੍ਹ ਰੇਲਵੇ ਸਟੇਸ਼ਨ ਤੱਕ ਪਹੁੰਚਣਾ ਹੁੰਦਾ, ਅਸੀਂ ਰੇਲਵੇ ਸਟੇਸ਼ਨ ਤੋਂ ਆਪ ਲੈ ਕੇ ਆਉਂਦੇ ਹਾਂ ਨਾ। ਅਰਸ਼ਦੀਪ, ਸਵਾ ਸਾਲ ਹੋ ਗਿਆ, ਘਬਰਾਹਟ ਕੋਈ ਜ਼ਿੰਦਗੀ ਨੂੰ ਲੈ ਕੇ ਡਰ? ਹਾਂਜੀ। ਕੀ ਲੱਗਦਾ? ਸਾਹ ਨਾ ਛੱਡਦੇ, ਹੁਣ ਤੁਹਾਨੂੰ ਰਾਹ ਮਿਲ ਗਿਆ। ਦੇਖੋ ਇੱਕ ਗੱਲ ਬੜੇ ਧਿਆਨ ਨਾਲ ਸਮਝਿਓ, ਜੇ ਸਵਾਸਾਂ ਦੀ ਪੂੰਜੀ ਪੂਰੀ ਹੋਈ ਹੁੰਦੀ ਨਾ, ਮਰ ਤਾਂ ਤੁਸੀਂ ਉੱਥੇ ਜਾਣਾ ਸੀਗਾ। ਨਹੀਂ ਲਿਖੀ ਹਾਲੇ, ਤੁਹਾਡੀ ਪੂੰਜੀ ਲਿਖੀ ਹੈ, ਠੀਕ ਹੈ। ਉਦੋਂ ਵੀ ਮਰ ਸਕਦੇ ਸੀ, ਬੈੱਡ ਸੋਰਾਂ ਨਾਲ ਵੀ ਮਰ ਸਕਦੇ ਸੀ, ਸਾਡੇ ਤੱਕ ਨਹੀਂ ਪਹੁੰਚਣਾ ਸੀਗਾ। ਹੁਣ ਨਹੀਂ ਹੁੰਦਾ ਕੁਛ, ਯਕੀਨ ਕਰੋ, ਹੁਣ ਨਹੀਂ ਹੁੰਦਾ ਕੁਛ, ਠੀਕ ਹੈ। ਗੁਰੂ ਸਾਹਿਬ ਨੇ ਤੁਹਾਡਾ ਲਿਖਿਆ ਹੋਇਆ ਹਾਲੇ, ਠੀਕ ਹੈ। ਬਟ 7 ਵਜੀ ਹੈ, ਮੈਨੂੰ ਨਹੀਂ ਪਤਾ ਪਿਛਲੇ ਜਨਮ ਦੇ ਕਰਮ ਹੈ ਮੂਰਲੇ ਹੈ ਕਿਆ, ਉਹ ਤਾਂ ਅਕਾਲ ਪੁਰਖ ਹੀ ਜਾਣਦਾ ਹੈ ਨਾ। ਬਟ ਆਪਾਂ ਹੁਣ ਜ਼ਿੰਦਗੀ ਸਿੱਧੇ ਪਾਸੇ ਜ਼ਰੂਰ ਲਾਣੀ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਹੈ ਨਾ, ਨਾਮ ਨਾ ਜਪਿਆ, ਤਪ ਨਾ ਕੀਤਾ ਸੇਵਾ ਦਾ, ਸੰਜਮ ਇੰਦਰੀਆਂ ਤੇ ਕੰਟਰੋਲ ਨਾ ਰੱਖਿਆ, ਹੈ ਨਾ, ਫਿਰ ਧਰਮ ਨਹੀਂ ਕਮਾਉਂਦਾ, ਨਹੀਂ। ਠੀਕ ਹੈ, ਆਪਾਂ ਚੱਲਦੇ ਹਾਂ ਮੋਹਾਲੀ, ਜ਼ਰੂਰ ਤੁਹਾਡੇ ਨਾਲ, ਇੱਥੋਂ ਬਾਅਦ ਵਧੀਆ ਹੀ ਵਧੀਆ ਹੋਣਾ, ਕੁਛ ਮਾੜਾ ਨਹੀਂ ਹੋਣਾ, ਠੀਕ ਹੈ। ਇਸ ਤੋਂ ਬਾਅਦ ਤੁਹਾਡੇ ਨਾਲ ਵਧੀਆ ਹੀ ਵਧੀਆ ਹੋਣਾ। ਸੰਗਤ ਜੀ, ਵੀਡੀਓ ਜ਼ਰੂਰ ਸ਼ੇਅਰ ਕਰੋ, ਪਲੀਜ਼ ਮੇਰੀ ਗੱਲ ਨੂੰ ਸਮਝੋ, ਇਹ ਬਹੁਤ ਜ਼ਰੂਰੀ ਸੇਵਾ ਹੈ। ਸਾਡੇ ਤੋਂ ਕਿਆ ਉਮੀਦਾਂ ਲੈ ਕੇ ਚੱਲੇ ਹੋ? ਸਾਡੇ ਤੋਂ ਸਾਰੀਆਂ ਉਮੀਦਾਂ ਲੈ ਕੇ ਚੱਲੇ ਹਾਂ ਜੀ। ਮੈਂ ਤੁਹਾਡੇ ਤੋਂ ਥੋੜ੍ਹੀ ਦੇਰ ਪਹਿਲਾਂ ਪੁੱਛ ਰਿਹਾ ਸੀਗਾ ਕਿ ਜੇ ਭਰਾ ਪੂਰਾ ਹੋ ਜਾਂਦਾ ਤੁਹਾਡੀ ਇਹ ਮਲ ਮੂਤਰ ਦੀ ਤੰਗੀ ਸਾਰੀ ਫ੍ਰੀ ਨਹੀਂ ਹੋ ਜਾਂਦੇ? ਨਹੀਂ ਸਰ, ਮੈਂ ਨਹੀਂ ਇਹਦੇ ਬਿਨਾਂ ਰਹਿ ਸਕਦਾ। ਨਹੀਂ ਰਹਿ ਸਕਦੇ? ਮੈਂ ਇਹ ਥੋੜ੍ਹਾ ਕੜਵਾ ਸਵਾਲ ਇਹਨੂੰ ਤਾਂ ਪੁੱਛ ਰਿਹਾ ਕਿਉਂਕਿ ਅਸੀਂ ਨਾ ਇਸ ਸੜਕ ਦੇ ਵਿੱਚ ਰਿਸ਼ਤੇ ਬਿਖਰਦੇ ਹੋਏ ਬਹੁਤ ਬੁਰੀ ਤਰ੍ਹਾਂ ਦੇਖਦੇ ਹਾਂ। ਪਤਨੀਆਂ ਆਪਣੇ ਪਤੀ ਨੂੰ ਛੱਡ ਜਾਂਦੀ ਹੈ, ਪਤੀ ਪਤਨੀਆਂ ਨੂੰ ਛੱਡ ਜਾਂਦੇ, ਮਾਵਾਂ ਬੱਚੇ ਤੱਕ ਛੱਡ ਜਾਂਦੀਆਂ ਨੇ। ਉਸੇ ਬਿਖਰੇ ਹੋਏ ਸਮਾਜ ਦੇ ਵਿੱਚ ਇਹ ਚੰਗਾ ਲੱਗਦਾ ਕਿ ਇੱਕ ਭਰਾ, ਜਿੱਥੇ ਅੱਜ ਕੱਲ੍ਹ ਭਰਾ ਭਰਾ ਦੇ ਕਤਲ ਕਰਦੇ ਫਿਰਦੇ ਨੇ, ਇਹ ਭਰਾ ਆਪਣੇ ਭਰਾ ਦੇ ਲਈ 1.5-1.5 ਸਾਲ ਤੋਂ ਉਹਦਾ ਮਲ ਮੂਤਰ ਸਾਫ਼ ਕਰ ਰਿਹਾ, ਇਹ ਕੋਈ ਛੋਟੀ ਸੇਵਾ ਨਹੀਂ ਹੈਗੀ ਹੈ। ਮਾਂ ਬਾਪ ਨੂੰ ਵੀ ਦੇਖ ਰਿਹਾ, ਕਮਾ ਕੇ ਵੀ ਲਿਆ ਰਿਹਾ, ਸਾਰਾ ਕੁਛ ਕਰ ਰਿਹਾ। 23 ਸਾਲ ਦਾ ਮੁੰਡਾ ਹੈ, ਕੋਈ 35-40 ਸਾਲ ਦਾ ਨਹੀਂ ਹੈ। ਇਹ 23 ਸਾਲ ਦੀ ਉਹ ਉਮਰ ਹੁੰਦੀ ਹੈ ਜਿਸ ਦੇ ਵਿੱਚ ਦਿਲ ਦੇ ਵਿੱਚ ਹਜ਼ਾਰਾਂ ਤੋਂ ਉਮੰਗਾਂ ਹੁੰਦੀਆਂ ਨੇ ਬੱਚਿਆਂ ਦੇ, ਪਰ ਇਹ ਸਾਰੀ ਜ਼ਿੰਮੇਵਾਰੀ ਨਿਭਾ ਰਿਹਾ 23 ਸਾਲ ਦੀ ਉਮਰ 'ਚ। ਇਹ ਬਹੁਤ ਔਖੀ ਸੇਵਾ ਹੈ। ਹੁਣ ਟਾਈਮ ਦੇ ਰਿਹਾ, ਇਕੱਲੇ ਪੈਸੇ ਨਾਲ ਕੁਛ ਨਹੀਂ ਹੁੰਦਾ, ਪੈਸਾ ਇੱਕ ਪੱਖ ਹੁੰਦਾ, ਪੈਸਾ ਇੱਕ ਪੱਖ ਹੁੰਦਾ। ਸਾਰੇ ਪੇਸ਼ੈਂਟ ਨੂੰ ਕਹਿ ਰਹੇ ਟਾਈਮ ਦੇਣਾ ਪੈਣਾ, ਇਹ ਭਰਾ ਨੂੰ ਟਾਈਮ ਦੇ ਰਿਹਾ, ਇਹਦੀ ਕੀਮਤ ਕੋਈ ਨਹੀਂ ਹੈ, ਇਹਦੀ ਕੋਈ ਕੀਮਤ ਨਹੀਂ। ਐਨੀ ਹਾਓ ਪੇਸ਼ੈਂਟ ਨੂੰ ਲੈ ਕੇ ਚੱਲੇ ਹਾਂ, ਔਰ ਤੁਹਾਨੂੰ ਤੁਹਾਡੇ ਤੋਂ ਉਮੀਦ ਕਰਦੇ ਹਾਂ। ਪਲੀਜ਼ ਵੀਡੀਓ ਜ਼ਰੂਰ ਸਾਂਝੇ ਕਰੋ, ਇਸੇ ਮਕਸਦ ਨਾਲ ਵੀਡੀਓ ਬਣਾਏ ਜਾਂਦੇ ਨੇ, ਸਮਝੋ ਪਲੀਜ਼। ਬਹੁਤ ਜ਼ਰੂਰੀ ਸੇਵਾਵਾਂ ਚੱਲ ਰਹੀਆਂ ਨੇ, ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਆ। ਔਨਲਾਈਨ ਸੇਵਾ ਕਰਨਾ ਨਾ ਭੁੱਲੋ, ਤੁਹਾਨੂੰ ਹਰੇਕ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਵੀਡੀਓਜ਼ ਮਿਲ ਰਹੇ ਹੈ, ਸਾਂਝੇ ਕਰਦੇ ਰਹੋ, ਪੇਸ਼ੈਂਟ ਤੱਕ ਪਹੁੰਚਾਉਂਦੇ ਰਹੋ, ਇਹ ਬਹੁਤ ਜ਼ਰੂਰੀ ਹੈ। ਪੇਸ਼ੈਂਟ ਸਾਲੋਂ ਸਾਲ ਕਮਰਿਆਂ 'ਚ ਬੰਦ ਪਏ ਬੈੱਡ ਸੋਰਾਂ ਦੇ ਵਿੱਚ ਸਿਸਕ ਸਿਸਕ ਕੇ ਮਰ ਰਹੇ ਹੈ, ਇਹ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ, ਬਦਲੀਆਂ ਜਾ ਸਕਦੀ ਹੈ। ਤੁਸੀਂ ਔਨਲਾਈਨ ਸਹਿਯੋਗ ਦੇਣਾ ਬਿਲਕੁਲ ਨਾ ਭੁੱਲਿਓ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।